इन्हों एक स्कूल के एक लेडीज़ नाल मुलाकात होंगी है जो कि इन्होंने जो बच्चा उत्ते पढ़ता सी उस बाद भरमाया जाता है बाहरले देश लैके जाने की गल की जाती है मास्कट लैके जाया जाता जिथे जाके इन्हों का सौदा कर दिता जाता जिहड़ी लेडीज़ ने सौदा कर दिता जाता वह इस टाइम भी सलाखा तो बाहर बैठी है पर जो भैन उत्थे जाती है तो उत्थे जाके जो देखती है भी इन्हें की वतीरा होया इन्हें की भाणा वरत जाता है यदि बोली लग जाती है। रात को मैं घर लै गए आपदे लै गए उत्थे जाके मेरे रात रखे चलो मैं वधिया रही हूँ उत्थे रात तो मैं वधिया रही हूँ फिर मैंने बाद चो उन्होंने तंग परेशान करता रोटी पानी जो मैं खाती से उदो मैंने तंग परेशान करते थे यानी कि मैं उस टाइम तो भी मैं भी जो 15 दिन मैं आपदे वेखे मैं बहुत मैं हल बहुत औखे कढ़े उस टाइम तो क्योंकि मैंने कुट मार मेरे ना कर दी फिर भी मेरे चलो मेरे हसबेंड मेरे तो बहुत कर दी कि मेरे नाल खड़े अज भी खड़े आ कि जो मेरे इन्ना कुछ हो चुका है मेरे ठीक है मेरे फिर भी मेरे नाल खड़े मैंने हौसला देंगे कि तू भी टेंशन नहीं लैनी गई फिर मैनू पता वा मेरे बच्ची है पूरा पर मैं उन्होंने की आप कहूँगी मैं हजे तक मैं अपनी बच्ची नहीं दसिया कि मेरे नाल आ कुछ हो रहा। सब तो पहला मैंने कहा मैं अपनी वाइफ की टिकट करवानी है देखो जी वो अमनदीप लेडीज़ कहती है कि मैं इस काम चो बाहर हाँ दफ्तर वाले गल करो दफ्तर वाले मैं कॉन्टैक्ट किया दफ्तर वाले कहते इंडिया का 1.5 लाख रुपया दे 1.5 लाख दे तो अपनी वाइफ मंगवा ला फिर ठीक है जी वो कहते चलो गलबात हुई मैं उन्होंने कहा मैंने एक दिन का टाइम दो ठीक है अगले डे नैक्सट डे ठीक है जी वो मैंने कह रहे हैं मैंने 90,000 रुपया इंडिया का दे प्लस आपकी लेडीज़ की टिकट करवा ला एक कुड़ी अमृतसर तो आ रही है तू वो टिकट भी तू ही करवा के देनी है मेरे को अंजाने से जो भी गलती हुई है मैं उस लड़की की टिकट करवा के दी अपने पलों वो भैन वापस आ रही है। पैसे मंगते मेरे को नहीं दे सके ठीक है मैं फोन कर दी पैसा कर मुसला हराम बंदा भी वीरे खिलाफ हसबेंड भी खिलाफ ओद कि मेरी जनानी के चाल चलन सही नहीं कि मेरी जनानी बेदन योजे गलत काम करती है उन्होंने वीडियो बनाई हुई थी मैंने नहीं पता उन्होंने कैमरा कितने लाया कितने नहीं गया मैं जो मैंने बाथरूम च लाया कितने लाया मैं वीडियो बनाया उन्होंने मेरी तो उन्होंने कहा कि जे तू भी कि साढ़े खिलाफ बोलेगी भी तो शौरतों भी दसेगी तो तेरी वीडियो वायरल कर दूँ मेरी गल सुन वसीम साध वसीम कंटैक्ट करा के दे कुड़ी की बस प्राइम तो देख रहे सर दर्शकों का स्वागत है। सो दोस्तों अज गल करांगे रोटी रोजी की पंजाब दे विच बेशक वड्डियां गल्लां कीतियां जांदियां ने तरह तरह दी सरकारां आईयां अकाली दल आम आदमी पार्टी कांग्रेस जां कोई भी सरकार आई है वड्डियां गल्लां कीतियां गईयां कि पंजाब नूं ही सिंगापुर बना दिता जाएगा पंजाब नूं ही कनेडा बना दिता जाएगा पर अज भी पंजाब दा शायद दर्द समझण वाला कोई नहीं हैगा अज भी रोजी रोटी लई ਸਾਡੇ ਜਿਹੜੇ ਲੋਕ ਬਾਹਰ ਜਾਂਦੇ ਨੇ ਕਈਆਂ ਨਾਲ ਪਹਿਲਾਂ ਤਾਂ ਬੰਦਿਆਂ ਨਾਲ ਧੋਖਾ ਹੁੰਦਾ ਸੀ ਇੱਥੋਂ ਦੀ ਕਿਸੇ ਕੰਮ ਲਈ ਕਹਿ ਕੇ ਲੈ ਕੇ ਜਾਂਦੇ ਸੀ ਅਤੇ ਉੱਥੇ ਲੇਬਰ ਦੇ ਵਿੱਚ ਝੋਕ ਦਿੱਤਾ ਜਾਂਦਾ ਸੀ ਨਾ ਤਨਖਾਹਾਂ ਦਿੱਤੀਆਂ ਜਾਂਦੇ ਸੀ ਅਤੇ ਸ਼ਾਇਦ ਕਈ ਵਾਰ ਤਾਂ ਉੱਥੋਂ ਦੀ ਅਸਤੀਆਂ ਵੀ ਨਹੀਂ ਆਉਂਦੀਆਂ ਸੀ ਪਰ ਇੱਕ ਮਾਮਲਾ ਅੱਜ ਲੈ ਕੇ ਆਏ ਹਾਂ ਬੜਾ ਸ਼ਰਮਨਾਕ ਮਾਮਲਾ ਸਾਡੇ ਪੰਜਾਬ ਦੇ ਲਈ ਰੋਜ਼ਗਾਰ ਦੀ ਚਾਹ ਦੇ ਵਿੱਚ ਇੱਕ ਸਾਡੀ ਧੀ ਭੈਣ ਕੰਟਰੀ ਜਾਂਦੀ ਹੈ ਬਾਹਰਲੀ ਕੋਈ ਲੈ ਕੇ ਜਾਂਦਾ ਪਰ ਉੱਥੇ ਜਾ ਕੇ ਕੀ ਉਹਦੇ ਨਾਲ ਬੀਤਦੀ ਆ ਕੀ ਉਹਦੇ ਨਾਲ ਹੁੰਦਾ ਆ ਇਹ ਉਹਦੇ ਮੂੰਹ ਜ਼ਬਾਨੀ ਸੁਣਾਂਗੇ ਸੋ ਇੱਕ ਪਾਸੇ ਸਾਡੀ ਭੈਣ ਬੈਠੀ ਆ ਸੋ ਇੱਕ ਪਾਸੇ ਸਿੰਗਰ ਸਿਕੰਦਰ ਬੈਠਾ ਆ ਜਿਹਨੂੰ ਇਹ ਮੌਕਾ ਮਿਲਿਆ ਸੀ ਭੈਣ ਦੀ ਮਦਦ ਕਰਨ ਦਾ ਫੇਸਬੁੱਕ ਜ਼ਰੀਏ ਇਹਨਾਂ ਨਾਲ ਟਾਈ ਅਪ ਹੋਇਆ ਸੋ ਪਹਿਲਾਂ ਸਿਕੰਦਰ ਨਾਲ ਗੱਲ ਕਰਦੇ ਹਾਂ ਸੋ ਸਿਕੰਦਰ ਜੀ ਪਹਿਲਾਂ ਤਾਂ ਤੁਹਾਡਾ ਪ੍ਰਾਈਮ ਉਹਦੇ ਜੀ ਸਵਾਗਤ ਹੈ ਨਾਲ ਧੰਨਵਾਦ ਆ ਕਿ ਤੁਸੀਂ ਇੱਕ ਧੀ ਭੈਣ ਨੂੰ ਇੱਜ਼ਤ ਬਚਾਈ ਲੈ ਕੇ ਆਏ ਹੋ ਬਾਹਰਲੇ ਦੇਸ਼ 'ਚ ਕਿਸ ਤਰ੍ਹਾਂ ਪਰਲਾ ਕਰਕੇ ਉਹ ਜਿੰਨੇ ਵੀ ਆਪਾਂ ਨੂੰ ਪਿਆਰ ਕਰਨ ਵਾਲੇ ਦੇਖ ਰਹੇ ਆ ਪਹਿਲਾਂ ਤਾਂ ਮੇਰੀ ਸਤਿ ਸ਼੍ਰੀ ਅਕਾਲ ਉਹਨਾਂ ਨੂੰ ਮੇਰਾ ਕਹਿਣ ਦਾ ਭਾਵ ਇਹ ਹੈ ਭਾਅ ਜੀ ਦੇਖੋ ਇਸ ਧੀ ਦੀ ਇੱਜ਼ਤ ਬਤਾਉਣਾ ਸਾਡਾ ਫਰਜ਼ ਆ ਜੀ ਇਸ ਧੀ ਵਰਗੀਆਂ ਜਿੰਨੀਆਂ ਧੀਆਂ ਹੋਰ ਵੀ ਨੇ ਉਹ ਸਾਡੀਆਂ ਧੀਆਂ ਨੇ ਜੀ ਪਰ ਜੇ ਇਹ ਦਿਮਾਗ ਸਭ ਦਾ ਹੋ ਜੇ ਜੀ ਤਾਂ ਸਾਡਾ ਸਵਰਗ ਇੱਥੇ ਹੀ ਹੈ ਸਭ ਕੁਝ ਜੀ ਇਸ ਕਰਕੇ ਸਾਡੇ ਲੋਕਾਂ ਦੀ ਸੋਚ ਆ ਨਾ ਜਿਹੜੀ ਸੋਚ ਬਹੁਤ ਨੀਵੇਂ ਪੱਧਰ ਦੀ ਆ ਜੀ ਧੀ ਨੂੰ ਧੀ ਨਹੀਂ ਜਾਣਦੇ ਮਾਂ ਨੂੰ ਮਾਂ ਨਹੀਂ ਸਮਝਦੇ ਇੱਥੇ ਕਿੰਨਾ ਕੁਝ ਸੁਣਦੇ ਅਸੀਂ ਕਿਸੇ ਦੀ ਮਾਂ ਨਾਲ ਬਲਾਤਕਾਰ ਹੋ ਰਿਹਾ ਕਿਸੇ ਦੀ ਧੀ ਨਾਲ ਹੋ ਰਿਹਾ ਹੁੰਦਾ ਸਭ ਕੁਝ ਇੱਥੇ ਵੀ ਆ ਹੁੰਦਾ ਸਭ ਕੁਝ ਇੱਥੇ ਵੀ ਆ ਸਾਡੇ ਲੋਕਾਂ ਦੀ ਜਿਹੜੀ ਸੋਚ ਆ ਜਾਂ ਨਿਗਾਹ ਉੱਥੇ ਤੱਕ ਨਹੀਂ ਪਹੁੰਚਦੀ ਇਹ ਕੁੜੀਆਂ ਦੀ ਤਾਂ ਗੱਲਾਂ ਹਾਈਲਾਈਟ ਹੋ ਜਾਂਦੀਆਂ ਨੇ ਕਿਉਂਕਿ ਕੁੜੀਆਂ ਬਾਹਰ ਚੱਲ ਜਾਂਦੀਆਂ ਨੇ ਜੀ ਸੋ ਸਿਕੰਦਰ ਜੀ ਸਿੱਧੇ ਮੈਂ ਪੁਆਇੰਟ ਦੇਣਾ ਚਾਹੁੰਗਾ ਮਾਮਲਾ ਦਰਸਲ ਹੈ ਕਿੱਦਾਂ ਸ਼ੁਰੂ ਹੋਇਆ ਕਿੱਦਾਂ ਇਹ ਪੂਰਾ ਮਾਮਲਾ ਕਿਉਂਕਿ ਸਾਨੂੰ ਅਸੀਂ ਹਮੇਸ਼ਾ ਸਾਫ਼ ਤੌਰ 'ਤੇ ਸਿੱਧੇ ਤੌਰ 'ਤੇ ਸਮਝਾਉਂਦੇ ਹਾਂ ਮਾਮਲਾ ਹੈ ਕਿ ਸੀ ਸਿੱਧਾ ਮਾਮਲਾ ਹੈ ਕੀ ਹੈ
ਸਿੱਧਾ ਮਾਮਲਾ ਇਹ ਆ ਜੀ, ਇਹ ਕੁੜੀ ਨੇ ਬਾਹਰੋਂ ਮੈਨੂੰ ਫੋਨ ਕੀਤਾ, ਮੇਰੇ ਵਟਸਐਪ 'ਤੇ ਕਾਲ ਆਈ ਅਤੇ ਇਹਨਾਂ ਨੇ ਜਦੋਂ ਮੈਨੂੰ ਰਾਤ ਨੂੰ ਸਭ 11 ਅਤੇ 11:30 ਦੇ ਵਿੱਚ ਇਹਦੀ ਮੈਨੂੰ ਕਾਲ ਆਈ ਤਾਂ ਮੈਂ ਗੱਲ ਪੁੱਛੀ ਤਾਂ ਕੁੜੀ ਰੋ ਰਹੀ ਸੀ। ਮੈਂ ਕਿਹਾ ਭਾਈ ਤੂੰ ਰੋਨੀ ਕਿਉਂ, ਕੌਣ ਆ? ਇਹਨੇ ਮੈਨੂੰ ਕਿਹਾ ਤੁਸੀਂ ਸਿਕੰਦਰ ਢਿੱਲੋਂ ਬੋਲਦੇ ਹੋ, ਪੰਜਾਬੀ ਸਿੰਗਰ। ਮੈਂ ਕਿਹਾ ਹਾਂਜੀ। ਤਾਂ ਇਹਨੇ ਮੈਨੂੰ ਆਪਣੀ ਕਹਾਣੀ ਦੱਸੀ ਤਾਂ ਮੈਂ ਕਿਹਾ ਤੂੰ ਮੇਰੇ ਤੋਂ ਇਲਾਵਾ ਕਿਸੇ ਹੋਰ ਨਾਲ ਗੱਲ ਕੀਤੀ ਆ? ਇਹ ਕਹਿੰਦੀ ਹਾਂਜੀ ਮੈਂ ਕੀਤੀ ਆ। ਮੈਂ ਕਿਹਾ ਕਿਹਦੇ ਨਾਲ ਕੀਤੀ? ਇਹ ਕਹਿੰਦੀ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਵਾਲਿਆਂ ਨਾਲ ਗੱਲ ਕੀਤੀ ਆ। ਅਤੇ ਮੈਂ ਕਿਹਾ ਵੀ ਐਂ ਕਰ, ਮੈਨੂੰ ਉਹਨਾਂ ਦਾ ਨੰਬਰ ਦੇ। ਫਿਰ ਫਿਰ ਇਹ ਕੁੜੀ ਤੋਂ ਮੈਂ ਉਹਨਾਂ ਦਾ ਨੰਬਰ ਲਿਆ ਅਤੇ ਮੈਂ ਉਹਨਾਂ ਨਾਲ ਕੰਟੈਕਟ ਕੀਤਾ। ਤਾਂ ਜਦੋਂ ਉਹਨਾਂ ਨੇ ਮੇਰੀ ਗੱਲਬਾਤ ਜੁੜੀ ਤਾਂ ਉਹ ਵੀਰ ਹੋਣੀ ਕਹਿੰਦੇ ਵੀ ਹਾਂ ਸਿਕੰਦਰ ਭਾਅ ਜੀ, ਸਾਡੇ ਨਾਲ ਗੱਲ ਹੋਈ ਆ ਕੁੜੀ ਦੀ, ਵੀ ਉਹਦੀ ਵੀਡੀਓ ਵਾਇਰਲ ਹੋ ਗਈ ਆ, ਵੀ ਆਪਣੇ ਤੱਕ ਗੱਲ ਆ, ਵੀ ਆਪਾਂ ਮਿਲੀਏ। ਤਾਂ ਮੈਂ ਕਿਹਾ ਬਾਈ ਜੀ ਮੈਨੂੰ ਹੁਕਮ ਕਰੋ ਕਿੱਥੇ ਆਵਾਂ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਫਲਾਨੀ ਜਗ੍ਹਾ ਮਿਲ ਕੇ ਕੁੜੀ ਦੇ ਘਰ ਦੇ ਨੇੜੇ ਜਿਹੜੀ ਜਨਾਨੀ ਰਹਿੰਦੀ ਉਹਨੂੰ ਘੇਰੀਏ। ਤਾਂ ਅਸੀਂ ਸਵੇਰ ਨੂੰ ਗਏ ਉੱਥੇ ਸਵੇਰੇ। ਮੈਂ ਕਿਹਾ ਬਾਈ ਜੀ ਸਵੇਰ ਦਾ ਰੱਖੋ ਟਾਈਮ। ਤਾਂ ਸਵੇਰੇ ਅਰਲੀ ਉੱਠ ਕੇ ਮੈਂ ਪਹੁੰਚ ਗਿਆ ਜੀ ਉੱਥੇ। ਜਦੋਂ ਪਹੁੰਚੇ ਤਾਂ ਫਿਰ ਮਸਲਾ ਜੋ ਵੀ ਦੇਖਿਆ ਸਾਰੀ ਸੰਗਤ ਦੇ ਸਾਹਮਣੇ ਸੀਗਾ ਜੀ। ਪਰਮਾਤਮਾ ਦੇ ਫੁੱਲ ਚੜ੍ਹਾਏ ਉਸ ਗੱਲ 'ਤੇ, ਸਾਡੀ ਕੀਤੀ ਮਿਹਨਤ ਸਫਲ ਹੋ ਗਈ ਜੀ। ਤਾਂ ਅੱਜ ਕੁੜੀ ਤੀਜੇ ਦਿਨ ਇੰਡੀਆ ਬੈਠੀ ਹੈ ਜੀ, ਪੰਜਾਬ ਦੇ ਵਿੱਚ। ਸੋ ਤੁਹਾਨੂੰ ਸਾਫ ਤੌਰ 'ਤੇ ਮਾਮਲਾ ਦੱਸ ਦਈਏ ਕਿ ਇੱਕ ਭੈਣ ਸਾਡੇ ਨਾਲ ਬੈਠੀ ਆ, ਸ਼ਾਇਦ ਮੋਗਾ ਦੇ ਰਹਿਣ ਵਾਲੇ ਆ, ਅਤੇ ਉੱਥੋਂ ਦੀ ਇਹਨਾਂ ਦਾ ਇੱਕ ਸਕੂਲ ਦੇ ਵਿੱਚ ਹੀ ਇੱਕ ਲੇਡੀਜ਼ ਨਾਲ ਮੁਲਾਕਾਤ ਹੁੰਦੀ ਹੈ, ਜੋ ਕਿ ਇਹਨਾਂ ਦੇ ਜਿਹੜੇ ਬੱਚਾ ਉੱਥੇ ਪੜ੍ਹਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਭਰਮਾਇਆ ਜਾਂਦਾ ਆ, ਬਾਹਰਲੇ ਦੇਸ਼ 'ਚ ਲੈ ਕੇ ਜਾਣ ਦੀ ਗੱਲ ਕੀਤੀ ਜਾਂਦੀ ਹੈ, ਮਾਸਕਟ ਲੈ ਕੇ ਜਾਇਆ ਜਾਂਦਾ, ਜਿੱਥੇ ਜਾ ਕੇ ਇਹਨਾਂ ਦਾ ਸੌਦਾ ਕਰ ਦਿੱਤਾ ਜਾਂਦਾ। ਜਿਹੜੀ ਲੇਡੀਜ਼ ਨੇ ਸੌਦਾ ਕਰ ਦਿੱਤਾ ਜਾਂਦਾ, ਉਹ ਇਸ ਟਾਈਮ ਵੀ ਸਲਾਖਾਂ ਤੋਂ ਬਾਹਰ ਬੈਠੀ ਆ, ਪਰ ਜਦੋਂ ਭੈਣ ਉੱਥੇ ਜਾਂਦੀ ਆ ਤਾਂ ਉੱਥੇ ਜਾ ਕੇ ਜੋ ਦੇਖਦੀ ਹੈ ਵੀ ਇਹਨਾਂ ਕੀ ਵਤੀਰਾ ਹੋਇਆ, ਇਹਨਾਂ ਕੀ ਭਾਣਾ ਵਰਤ ਜਾਂਦਾ ਆ, ਇਹਦੀ ਬੋਲੀ ਲੱਗ ਜਾਂਦੀ ਆ। ਅਤੇ ਉਸ ਤੋਂ ਬਾਅਦ ਕਿਸੇ ਤਰ੍ਹਾਂ ਫੋਨ ਉੱਤੇ, ਕਿਉਂਕਿ ਬਾਹਰਲੇ ਦੇਸ਼ ਦੀ ਸਿਮ ਨਹੀਂ ਸੀ ਇਹਨਾਂ ਕੋਲ, ਤਾਂ ਉੱਥੇ ਹੀ ਵਾਈਫਾਈ ਨਾਲ ਕਨੈਕਟ ਸੀ ਇਹਨਾਂ ਦਾ ਫੋਨ। ਸੋ ਫੋਨ ਉੱਤੋਂ ਹੀ ਇਹਨਾਂ ਨੇ ਸਰਚ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਸਿਕੰਦਰ ਢਿੱਲੋਂ ਨਾਲ ਰਾਬਤਾ ਕਾਇਮ ਕੀਤਾ, ਤਾਂ ਹੋਰ ਸੁਸਾਇਟੀ ਨੇ ਕਾਇਮ ਕੀਤਾ, ਇਹਨਾਂ ਦੀ ਵੀਡੀਓ ਵਾਇਰਲ ਹੁੰਦੀ ਆ, ਅਤੇ ਫਿਰ ਇਹਨਾਂ ਨਾਲ ਬਾਕੀ ਇਹਨਾਂ ਦੀ ਜਵਾਨੀ ਹੁੰਦੀ। ਸੋ ਭੈਣ, ਕੀ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਦਾਂ ਤੁਹਾਨੂੰ ਭਰਮਾਇਆ ਗਿਆ? ਵੀਰੇ ਬੱਚਿਆਂ ਦੇ ਨਾਲ ਨਾ, ਬੱਚੇ ਉਹਨਾਂ ਦੇ ਪੜ੍ਹਦੇ ਸੀਗੇ, ਤਾਂ ਉਹਨਾਂ ਨੇ ਬੱਚਿਆਂ ਨੇ ਕਿਹਾ ਮੇਰੀ ਮੰਮੀ ਬਾਹਰ ਆ, ਤਾਂ ਵੀ ਚਲੋ ਮੈਂ ਵੀ ਉਹਨਾਂ ਨਾਲ ਗੱਲਬਾਤ ਕਰ ਲਈ। ਤਾਂ ਚਲੋ ਠੀਕ ਹੈ ਵੀਰੇ, ਉਹਨਾਂ ਨੇ ਕਿਹਾ ਵੀ ਆਪਦਾ ਪਾਸਪੋਰਟ ਦੇ ਦੇ, ਤੇਰਾ ਵੀਜ਼ਾ ਲਵਾ ਦੇਣਾ। ਤਾਂ ਚਲੋ ਮੈਂ ਆਪਦਾ ਪਾਸਪੋਰਟ ਦੇ ਵੀਰ, ਉਹਨਾਂ ਨੂੰ ਵੀਜ਼ਾ ਲਵਾ ਤਾ ਉਹਨਾਂ ਨੇ ਮੇਰਾ, ਠੀਕ ਆ ਜੀ। ਮੈਂ ਉਹਨਾਂ ਨੂੰ ਫਿਰ ਵੀ ਉਸ ਟਾਈਮ ਪਰਿਵਾਰ 'ਚ ਕੌਣ ਵੀਰੇ, ਮੇਰੇ ਵੀ ਮੇਰੀ ਫੈਮਿਲੀ ਆ, ਜਾਣੀ ਕਿ ਮੇਰੇ ਹਸਬੈਂਡ ਆ, ਅਸੀਂ ਕਿਰਾਏ 'ਤੇ ਰੈਂਟ 'ਤੇ ਰਹਿੰਦੇ ਵੀਰੇ। ਬੱਚੇ ਕਿੰਨੇ ਵੀਰੇ? ਮੇਰੇ ਬੱਚੇ ਦੋ ਆ ਵੀਰੇ। ਹਾਂਜੀ ਹਾਂਜੀ। ਤੁਸੀਂ ਹਸਬੈਂਡ ਨਾਲ ਗੱਲ ਕੀਤੀ ਵੀ ਮੈਨੂੰ ਕੋਈ ਬਾਹਰ ਭੇਜ ਰਿਹਾ? ਹਾਂਜੀ ਵੀਰੇ, ਮੈਂ ਕੀਤੀ ਸੀ ਉਸ ਟਾਈਮ 'ਤੇ ਗੱਲ। ਉਹਨਾਂ ਦਾ ਕੀ ਕਹਿਣਾ ਵੀਰੇ? ਉਹਨਾਂ ਦੇ ਇਸ ਟਾਈਮ, ਉਸ ਟਾਈਮ 'ਤੇ ਤਾਂ ਇਹੀ ਸੀਗਾ ਕਿ ਤੂੰ ਨੇ ਵੀ ਹਜੇ ਤਾਂ ਨਹੀਂ ਆਪਣਾ ਕੋਈ ਵਾਅਦਾ ਹੈਗੀ, ਹਜੇ ਜਾਣ ਦੀ, ਕਿਉਂਕਿ ਪੈਸਾ ਤਾਂ ਲਓ ਉਸ ਟਾਈਮ 'ਤੇ ਹੈ ਨਹੀਂ ਸਾਡੇ ਕੋਲ, ਠੀਕ ਹੈ ਜੀ। ਤਾਂ ਇਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਦੇਖਾਂਗੇ। ਤਾਂ ਉਹ ਕੁੜੀ ਫਿਰ ਸਾਡੇ ਘਰ ਆਉਣਾ ਸ਼ੁਰੂ ਹੋ ਗਿਆ ਸੀ ਉਹ ਕੁੜੀ ਦਾ, ਕਿ ਉਹ ਕਹਿੰਦੀ ਵੀ ਮੈਂ ਵੀਰੇ ਸਾਰਾ ਖਰਚਾ ਮੈਂ ਆਪ ਹੀ ਕਰੂੰਗੀ, ਤਾਂ ਤੂੰ ਟੈਨਸ਼ਨ ਨਾ ਲੈ ਵੀ ਤੂੰ, ਮੈਂ ਤੈਨੂੰ ਵੀ ਮੈਂ ਤੈਨੂੰ ਆਪਦੀ ਭੈਣ ਭਰਾ ਮੰਨਦੀ ਹਾਂ। ਵੀ ਉਹਨੇ ਉਸ ਟਾਈਮ 'ਤੇ ਇਹਨੂੰ ਵੀ ਜਾਣੀ ਕਿ ਗੱਲਾਂ 'ਚ ਲੈ ਲਿਆ, ਘਰ ਵਾਲਿਆਂ ਨੂੰ ਤੁਹਾਡੇ ਭਰਮਾ ਲਿਆ ਵੀ ਸਾਰਾ ਖਰਚਾ ਉਹ ਕਰੂੰਗੀ। ਤੁਹਾਡੇ ਕੋਲ ਕਿੰਨੇ ਕੁ ਪੈਸੇ ਲਿੱਤੇ ਗਏ ਫਿਰ ਵੀ? ਸਾਡੇ ਉਸ ਟਾਈਮ 'ਤੇ ਉਹਨੇ 11,000 ਰੁਪਈਆ ਲਿਆ ਸੀਗਾ, ਠੀਕ ਹੈ? ਹਾਂਜੀ, ਮਾਸਕਟ ਦਾ? ਹਾਂਜੀ, ਨਹੀਂ ਨਹੀਂ ਇੱਧਰਲਾ ਲਿਆ ਸੀ ਉਹਨੇ 11,000 ਰੁਪਈਆ ਲਿਆ ਸੀ ਉਸ ਟਾਈਮ, ਅਤੇ ਉਹ ਕਹਿੰਦੀ ਸੀ 11,000 ਰੁਪਈਆ ਵੀ ਮੈਨੂੰ ਦੇ ਦਿਓ ਵੀ ਮੈਂ ਟਿਕਟ ਜੋਗੀ ਮੇਰੇ ਤੋਂ ਕੱਢ ਦਿਓ। ਤਾਂ ਵੀਰੇ ਉਹਨੇ ਵੀਜ਼ਾ ਵੀ ਮੈਨੂੰ ਨਾ ਪੂਰੇ ਮੌਕੇ 'ਤੇ ਇਹ ਭੇਜਿਆ ਸੀ ਕਿ ਜਿਹੜਾ ਮੈਂ ਤਾਂ ਕਿਸੇ ਤੋਂ ਚੈੱਕ ਨਹੀਂ ਕਰਵਾਇਆ ਜੀ, ਕਿ ਮੈਨੂੰ ਉਹਨੇ ਵੀਜ਼ਾ, ਜਿਵੇਂ ਮੇਰੀ 3 ਤਰੀਕ ਦੀ ਫਲੈਟ ਸੀ, ਮੈਨੂੰ ਉਹਨੇ 2 ਤਰੀਕ ਨੂੰ ਰਾਤ ਨੂੰ ਉਹਨੇ ਭੇਜਿਆ ਕਿ ਜਦੋਂ ਕਿ ਸਾਰੀਆਂ ਅੰਬੈਸੀ ਜਿਵੇਂ ਇੱਧਰ ਕਿ ਸਾਰੀਆਂ ਜਿਵੇਂ ਇੱਧਰ ਬਣੀਆਂ ਹੋਈਆਂ ਵਾ ਜਿੱਥੋਂ ਵੀ ਚੈੱਕ ਕਰਾ ਦੀਏ ਵੀਜ਼ਾ, ਉਹ ਸਾਰੇ ਬੰਦ ਸੀਗੀਆਂ ਉਸ ਟਾਈਮ। ਅਸੀਂ ਉਵੇਂ ਰਾਤ ਨੂੰ ਫਿਰ ਕਿਸੇ ਦੇ, ਅਸੀਂ ਉੱਥੇ ਦੁਕਾਨ 'ਤੇ ਗਏ, ਸ਼ੋਪ 'ਤੇ ਗਏ, ਉੱਥੋਂ ਉਹ ਸਾਰੇ ਪ੍ਰਿੰਟ ਕਢਾਏ ਅਸੀਂ ਵੀਜ਼ੇ ਦੇ। ਤਾਂ ਫਿਰ ਉਸ ਟਾਈਮ 'ਤੇ ਸਾਡੇ ਕੋਲ ਮੌਕਾ ਹੈ ਨਹੀਂ ਸੀਗਾ, ਅਸੀਂ ਕੁਝ ਪੁੱਛੀਏ ਕਿਸੇ ਤੋਂ ਕਿ ਟੂਰਿਸਟ ਵੀਜ਼ਾ ਕਿ ਵਰਕ ਪਰਮਿਟ ਕਿੱਦਾਂ ਵਾ ਕੀ ਹਾਲ ਵੀ ਆ ਜੀ। ਤਾਂ ਵੀਰੇ ਜਦੋਂ ਮੈਂ ਬੰਬੇ ਪਹੁੰਚ ਗਈ ਵੀਰੇ, ਬੰਬੇ ਜਾ ਕੇ ਉਹਨੇ ਮੈਨੂੰ, ਤੁਹਾਡੀ ਇੱਥੋਂ ਜਿਹੜੀ ਟਿਕਟ ਆ ਮਾਸਕਟ ਦੀ ਉਹ ਬੰਬੇ ਤੋਂ ਕਰਾਈ ਗਈ ਸੀ? ਨਹੀਂ ਵੀਰੇ, ਅੰਮ੍ਰਿਤਸਰ ਤੋਂ ਮੇਰਾ ਸਟੇ ਸੀਗਾ ਬੰਬੇ ਦਾ। ਅੱਛਾ। ਹਾਂਜੀ, ਬੰਬੇ ਦਾ ਸਟੇ ਸੀਗਾ। ਤਾਂ ਜਦੋਂ ਮੈਂ ਉੱਥੇ ਜਾ ਕੇ ਉੱਤਰ ਗਈ ਤਾਂ ਇਹਨਾਂ ਨੇ ਮੈਨੂੰ ਉਦੋਂ ਕਿਹਾ ਕਿ ਤੇਰਾ ਵੀ ਇੱਥੇ ਜਦੋਂ ਚੈਕਿੰਗ ਹੋਗੀ ਤੂੰ ਇੱਥੇ ਇਹੀ ਕਹਿਣਾ ਕਿ ਤੈਨੂੰ ਇਹ ਗਾਂ ਨਹੀਂ ਲੰਘਣ ਦੇਣਗੇ, ਤਾਂ ਤੂੰ ਇਹੀ ਕਹਿਣਾ ਕਿ ਮੈਂ ਆਪਦੀ ਭੈਣ ਵੀ ਮਾਸੀ ਦੀ ਕੁੜੀ ਕੋਲ ਆਈ ਹਾਂ, ਤਾਂ ਟੂਰਿਸਟ ਵੀਜ਼ੇ 'ਤੇ ਆਈ ਹਾਂ ਕਿ ਮੈਂ ਘੁੰਮਣ ਆਈ ਹਾਂ, ਕਿ ਮੈਂ ਕੰਮ ਨਹੀਂ ਕਰਨਾ ਜੀ ਜੀ। ਪਰ ਉਸ ਟਾਈਮ 'ਤੇ ਵੀਰੇ ਮੇਰਾ ਦਿਮਾਗ ਹੋ ਗਿਆ ਸੀ, ਇੱਕੋਦਮ ਪਰੇਸ਼ਾਨ ਹੋ ਗਿਆ ਕਿ ਮੇਰੇ ਨਾਲ ਕੀ ਹੋ ਗਿਆ, ਕਿ ਮੈਨੂੰ ਵੀ ਮੈਨੂੰ ਟੂਰਿਸਟ ਵੀਜ਼ੇ ਦੇ ਸੱਦ ਕੇ ਲਏ, ਮੈਨੂੰ ਵਰਕ ਪਰਮਿਟ 'ਤੇ ਨਹੀਂ ਗਿਆ। ਤਾਂ ਫਿਰ ਉਸ ਟਾਈਮ 'ਤੇ ਵੀਰੇ ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਿਆ ਕਿਉਂਕਿ ਮੇਰਾ ਫੋਨ ਬੰਦ ਹੋ ਗਿਆ ਸੀ, ਸਿਮ ਜਿਹੜਾ ਮੇਰਾ ਇੰਡੀਆ ਦਾ ਸੀਗਾ ਜੀ, ਤਾਂ ਫੋਨ ਮੇਰਾ ਬੰਦ ਹੋ ਗਿਆ। ਜਦੋਂ ਮੈਂ ਉੱਥੇ ਮਾਸਕਟ 'ਚ ਪਹੁੰਚ ਗਈ ਵੀਰੇ, ਮੈਨੂੰ ਉੱਥੋਂ ਵੀ ਇਹਦੇ ਨਾਲ ਵੀ ਕੋਈ ਲੈਣ ਆਏ ਮੂਹਰੋਂ, ਤਾਂ ਉਹਨਾਂ ਨੇ ਮੇਰਾ
ਜਾਣੀ ਕਿ ਮੈਂ ਉਸ ਟਾਈਮ 'ਤੇ ਵੀਰੇ ਮੈਂ ਆਪ ਵੀ ਜਿਹੜੇ 15 ਦਿਨ ਮੈਂ ਆਪਦੇ ਵੇਖੇ ਮੈਂ ਬਹੁਤ ਮੈਂ ਹਲਾ ਬਹੁਤ ਔਖੇ ਕੱਢੇ ਉਸ ਟਾਈਮ 'ਤੇ ਤਾਂ ਕਿਉਂਕਿ ਮੈਨੂੰ ਕੁੱਟ ਮਾਰ ਮੇਰੇ ਨਾਲ ਕਰਦੇ ਸੀ। ਇੱਕ ਤੁਸੀਂ ਗੱਲ ਕੀਤੀ ਤੁਹਾਨੂੰ 3 ਲੱਖ 'ਚ ਤੁਹਾਡੀ ਬੋਲੀ ਲੱਗੀ ਕੀ 3 ਲੱਖ ਤਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਡੀ ਬੋਲੀ ਲੱਗੀ ਵੀਰੇ? ਜਦੋਂ ਮੈਨੂੰ ਕਿ ਉਹਨਾਂ ਨੇ ਗਾਂਹ ਮੈਨੂੰ ਵੀ ਜਦੋਂ 3 ਲੱਖ ਮੈਨੂੰ ਪਹਿਲਾਂ ਕਿੰਨੇ ਦਿਨ 15 ਦਿਨ ਉਹਨਾਂ ਦੇ ਘਰੇ ਰਹਿਣਾ, ਬਾਅਦ 'ਚ ਉਹਨਾਂ ਨੇ ਜਦੋਂ ਵੇਖ ਉਹਨਾਂ ਨੇ ਮੈਨੂੰ ਕਈਆਂ ਘੁਮਾਇਆ, ਉਹਨਾਂ ਨੇ ਮੈਨੂੰ ਕਈਆਂ ਦੇ ਘਰੇ ਲੈ ਕੇ ਗਏ ਤਾਂ ਉਹਨਾਂ ਨੇ ਵੀ ਮੈਨੂੰ ਉਹਨਾਂ ਦੀ ਸਮਝ ਨਹੀਂ ਲੱਗਦੀ ਸੀ ਕਿਉਂਕਿ ਬੋਲਦੇ ਸੀ ਅਰਬੀ ਬੋਲਦੇ ਸੀਗੇ, ਨਹੀਂ ਸਮਝ ਲੱਗਦੀ ਸੀ। ਤਾਂ ਉਹਨਾਂ ਨੇ ਦੱਸਿਆ ਵੀ ਆਹ ਕੁੜੀ ਆਈ ਹੈ ਤੁਹਾਨੂੰ ਪਸੰਦ ਆ, ਇੱਕ ਘਰ ਨੂੰ ਪਸੰਦ ਆਈ ਜਾਂ ਕਿਵੇਂ ਮਰਜ਼ੀ ਹੈ ਨਾ ਵੀਰੇ। ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਕੁੜੀ ਪਸੰਦ। ਉਸ ਟਾਈਮ 'ਤੇ ਉਹਨਾਂ ਨੇ ਵੀਰੇ ਇੰਡੀਆ ਦਾ 3 ਲੱਖ ਰੁਪਇਆ ਲਿਆ ਸੀਗਾ, ਇੰਡੀਆ ਦਾ 3 ਲੱਖ ਰੁਪਇਆ ਉਹਨਾਂ ਨੇ ਲੈ ਕੇ ਮੈਨੂੰ ਉਸ ਘਰੇ ਛੱਡਤਾ ਸੀ ਉਹਨਾਂ ਨੇ। ਤਾਂ ਉਸ ਘਰੇ ਛੱਡਤਾ ਉਹਨਾਂ ਨੇ, ਮੈਂ ਉੱਥੋਂ ਵੀਰੇ ਵਾਈਫਾਈ ਹੈਂਗ ਕੀਤਾ ਜਦੋਂ ਮੈਨੂੰ ਉਹ ਵੀ ਮੈਨੂੰ ਉੱਥੇ ਦੇਖਿਆ ਮੈਨੂੰ ਵੀ ਗਲਤ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਕਿ ਮੈਂ ਅਸੀਂ ਤੈਨੂੰ ਲੈ ਕੇ ਜਾਣਾ ਵਾ, ਫਿਰ ਮੈਸੇਜ ਆਉਣੇ ਸ਼ੁਰੂ ਹੋ ਗਏ, ਧਮਕੀਆਂ ਵੀ ਸ਼ੁਰੂ ਹੋਈਆਂ ਵੀਰੇ ਮੈਨੂੰ ਆਉਣੀਆਂ, ਗੈਂਗਸਟਰਾਂ ਤੋਂ ਵੀ ਧਮਕੀਆਂ ਸ਼ੁਰੂ ਹੋਈਆਂ ਆਉਣੀਆਂ ਕਿ ਇਹਦੇ ਨਾਲ ਤੈਨੂੰ ਮਰਵਾ ਦਾਂਗੇ, ਤੂੰ ਐਂ ਕਰਕੇ ਕਹਿੰਦੀ ਤੂੰ ਸਾਡੇ 'ਤੇ ਇਲਜ਼ਾਮ ਲਾਉਂਦੀ, ਤੂੰ ਫਲਾਨਾ ਕਰਦੀ, ਤੈਨੂੰ ਮਰਵਾ ਦਾਂਗੇ, ਐਂ ਕਰ ਦਾਂਗੇ। ਸੋ ਜਦੋਂ ਤੁਹਾਡੀ ਉੱਥੇ ਤੁਹਾਨੂੰ ਉਹਨਾਂ ਨੇ ਵੇਚ ਕੇ ਆ ਗਏ, ਸੋ ਜ਼ਬਰ ਜਨਾਹ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕਿਸੇ ਨਾਲ ਤੁਹਾਡੇ ਨਾਲ ਗਲਤ? ਹਾਂਜੀ ਵੀਰੇ। ਸੋ ਜਿਹੜੀ ਲੇਡੀਜ਼ ਨੇ ਇੱਥੇ ਤੁਹਾਨੂੰ ਭੇਜਿਆ, ਤੁਹਾਡੀ ਪੱਤ ਵੀ ਖਰਾਬ ਕਰਤੀ, ਜ਼ਬਰ ਜਨਾਹ ਵੀ ਤੁਹਾਡੇ ਨਾਲ ਹੋ ਗਿਆ, ਹੁਣ ਕਿੱਦਾਂ ਤੁਹਾਡੇ ਫੈਮਲੀ ਤੁਹਾਡੇ ਨਾਲ ਮੁੰਡਾ ਬਣੇ ਖੜੀ ਹੈ ਵੀਰੇ? ਹਾਂਜੀ ਮੇਰੇ ਹਸਬੈਂਡ ਖੜੇ। ਹਾਂਜੀ ਜੀ। ਅਤੇ ਉਹ ਜਿਹੜੀ ਜਨਾਨੀ ਬਦਚਲਨ ਔਰਤ, ਉਹ 'ਤੇ ਤੁਸੀਂ ਕੋਈ ਕਾਰਵਾਈ ਕਰਾਈ ਜਾਓ ਅਤੇ ਕੋਈ FIR ਕਰਾਈ ਵੀਰੇ? ਅਸੀਂ NRI ਥਾਣੇ 'ਚ ਵੀ ਦਿੱਤੀਆਂ, ਮੈਡਮ ਨੂੰ ਵੀ, MLA ਮੈਡਮ, ਡਾਕਟਰ MLA ਮੈਡਮ, ਉਹਨੂੰ ਵੀ ਫੋਨ ਲਾਇਆ ਸੀ ਅਸੀਂ ਪਹਿਲਾਂ ਕਿ ਐਂ ਕਰਕੇ ਹੋਇਆ ਵਾ। ਉਹ ਕਹਿੰਦੇ ਸਾਨੂੰ NRI ਥਾਣੇ 'ਚ ਭੇਜਤਾ, City 1 'ਚ ਭੇਜਿਆ, NRI ਥਾਣੇ 'ਚ ਗਏ, ਮੇਰੇ ਹਸਬੈਂਡ ਗਏ ਆ। ਤੁਹਾਡਾ ਮੈਡੀਕਲ ਹੋਇਆ? ਨਹੀਂ ਵੀਰੇ, ਉੱਥੇ ਹਜੇ ਮੈਡੀਕਲ ਭਟਕਾ ਰਹੇ। ਹਾਂਜੀ ਹਜੇ ਮੈਂ ਵੀਰੇ ਕੱਲ੍ਹ ਹੀ ਆਈ ਹਾਂ, ਕੱਲ੍ਹ ਹੀ ਸੁਬਹਾ ਹੀ ਆਈ ਹਾਂ, ਇੱਥੇ ਪਹੁੰਚੀ ਹਾਂ। ਤਾਂ ਉਸ ਤੋਂ ਮਗਰ ਹਜੇ ਮੈਡੀਕਲ ਨਹੀਂ, ਕੁਛ ਨਹੀਂ ਹੋਇਆ ਵੀਰੇ ਹਜੇ। ਤੁਹਾਨੂੰ ਸਿਕੰਦਰ ਢਿੱਲੋਂ ਦਾ ਨੰਬਰ ਕਿਸ ਤਰ੍ਹਾਂ ਮਿਲਿਆ ਤਾਂ ਹੋਰ ਸੰਸਥਾਵਾਂ ਦਾ ਕਿੱਦਾਂ ਨੰਬਰ ਮਿਲਿਆ ਕਿ ਜਾ ਕੇ ਉੱਦਾਂ ਹੀ ਫੇਸਬੁੱਕ ਦੇ ਦਿੱਤੀ? ਨਹੀਂ ਮੈਂ ਨਾ ਮੈਂ ਤੁਹਾਨੂੰ ਮੈਂ ਗੁਰਪ੍ਰੀਤ ਵੀਰੇ ਹੁਣ ਗੁਰਪ੍ਰੀਤ ਵੀਰੇ ਨੇ ਜਿਹੜੇ ਇੱਥੋਂ ਦੇ ਸਮਾਜ ਸੁਸਾਇਟੀ ਵਾਲੇ, ਮੈਂ ਉਹਨਾਂ ਦੀ ਵੀਡੀਓ ਮੈਂ ਰੋਜ਼ ਵੇਖਦੀ ਹੁੰਦੀ ਵੀਰੇ। ਮੈਂ ਕੋਈ ਨਾ ਕੋਈ ਮੇਰੀ ਮੋਗੇ 'ਚ ਵੀ ਮੇਰੀ ਆਦਤ ਸੀ, ਮੈਂ ਉਹਨਾਂ ਦੀ ਵੀਡੀਓ ਵੇਖਦੀ ਹੁੰਦੀ ਸੀਗੀ। ਤਾਂ ਮੈਂ ਸ਼ੁਰੂ ਤੋਂ ਹੀ ਮੈਂ ਫਿਰ ਵਟਸਐਪ ਮੈਂ ਚਲਾਉਂਦੀ, ਯੂਟਿਊਬ 'ਤੇ ਵੇਖਦੀ ਹੁੰਦੀ ਸੀ ਉਹਨਾਂ ਦੀ ਵੀਡੀਓ ਵੇਖਦੀ ਹੁੰਦੀ ਸੀਗੀ ਕਿ ਉਹ ਸਮਾਜ ਇਹ ਕੰਮ ਕਰਦੇ, ਭਲਾਈ ਦਾ ਨਾ ਇੰਨਾ ਕੰਮ ਕਰਦੇ ਨਾ। ਤਾਂ ਸਾਡੇ ਮੋਗੇ 'ਚ ਵੀ ਉਹਨਾਂ ਨੇ ਕਾਫੀ ਕੁੜੀਆਂ ਜਿਵੇਂ ਕਿ ਕਈ ਕੁੜੀਆਂ ਵੀ ਬਜ਼ੁਰਗਾਂ ਨੂੰ ਲੈ ਕੇ ਆਏ ਆ। ਮੈਂ ਉਹਨਾਂ ਦੀ ਵੀਡੀਓ ਮੈਨੂੰ ਬਹੁਤ ਚੰਗੀ ਲੱਗਦੀ ਸੀ, ਉਹਨਾਂ ਦੀ ਵੀਡੀਓ ਵੇਖਦੀ ਹੁੰਦੀ, ਪਰ ਮੈਂ ਉਹਨਾਂ ਨੂੰ ਫੋਨ ਵੀ ਲਾਇਆ ਸੀ ਵੀਰੇ ਉਸ ਟਾਈਮ 'ਤੇ, ਮੈਂ ਫੋਨ ਵੀ ਲਾਇਆ ਸੀ ਵੀਰ ਜੀ ਉਹਨਾਂ ਨੇ, ਪਰ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਸੀ ਉਸ ਟਾਈਮ। ਉਹਨਾਂ ਨੇ ਸੇਵਾ ਨਹੀਂ ਕੀਤੀ ਤੁਹਾਡੀ? ਨਹੀਂ ਕੀਤੀ। ਤੇ ਸਿਕੰਦਰ ਢਿੱਲੋਂ ਫਿਰ ਤੇ ਫਿਰ ਵੀਰ ਜੀ ਮੈਂ ਨਾ ਇੱਕ ਫਿਰ ਵੀਰ ਜੀ ਤਰਨ ਤਰਨ ਦੇ ਸੀਗੇ ਦੂਜੇ ਵੀਰ ਜੀ, ਅਤੇ ਉਹਨਾਂ ਨੂੰ ਮੈਂ ਫੋਨ ਕੀਤਾ, ਉਹਨਾਂ ਨੂੰ ਵੀਰ ਜੀ ਮੈਂ ਉਹਨਾਂ ਦਾ ਵੀ ਨੰਬਰ ਹੈ, ਉਹਨਾਂ ਨੇ ਕਿਸੇ ਬਜ਼ੁਰਗ ਨੂੰ ਲੈ ਕੇ ਆਏ, ਕਿਸੇ ਨੂੰ ਛੁਡਵਾ ਕੇ ਲੈ ਕੇ ਆਏ। ਤਾਂ ਮੈਂ ਵੇਖਿਆ ਵੀ ਇਹ ਵੀਰ ਜੀ ਮੇਰੀ ਹੈਲਪ ਕਰਨਗੇ ਜ਼ਰੂਰ, ਵੀ ਜਿਹੜੀ ਇਹ ਬਜ਼ੁਰਗਾਂ ਦੀ ਸੇਵਾ ਕਰਦੇ ਇਹ ਮੇਰੀ ਕਰਨਗੇ। ਮੈਂ ਉਹਨਾਂ ਨੂੰ ਕਾਲ ਕੀਤੀ ਵੀਰ, ਉਹਨਾਂ ਨੇ ਮੇਰੀ ਵੀ ਰਿਕਾਰਡਿੰਗ ਕੀਤੀ, ਚਲੋ ਸਾਰਾ ਕੁਛ ਉਹਨਾਂ ਨੇ ਵੀਡੀਓ ਵਾਇਰਲ ਕਰਤੀ ਮੇਰੀ ਵੀਰ ਜੀ। ਤਾਂ ਉਹਨਾਂ ਨੂੰ ਫਿਰ ਮੈਂ ਕੀਤੀ, ਫਿਰ ਇਹਨਾਂ ਦੀ ਵੀਰ ਉਹਨਾਂ ਦੀ ਵੀ ਮੈਂ ਵੀਡੀਓ ਵੇਖੀ, ਇਹਨਾਂ ਦੀ ਵਾਇਰਲ ਹੋਈਆਂ ਸੀਗੀਆਂ ਵੀ ਇਹ, ਮੈਂ ਕਿਹਾ ਵੀ ਇਹ ਵੀ ਕੰਮ ਇਹੀ ਕਰ। ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦਾ ਫੇਸਬੁੱਕ ਤੋਂ ਮੈਂ ਨੰਬਰ ਚੱਕਿਆ, ਤਾਂ ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀਰ ਜੀ ਐਂ ਕਰਕੇ ਵੀ ਮੈਨੂੰ ਆਹ ਗੱਲ ਹੋਈ ਹੈ। ਮੈਂ ਰੋਈ ਵੀਰ ਉਹਨਾਂ ਕੋਲ, ਵੀਰ ਨੇ ਭੈਣ ਕਹਿੰਦਾ ਕਾਹ ਤੂੰ ਰੋਣੀ, ਤੂੰ ਕਿੱਥੋਂ, ਮੈਂ ਤੈਨੂੰ ਜਾਣਦਾ ਨਹੀਂ ਗਾ। ਮੈਂ ਕਿਹਾ ਵੀਰ ਜੀ ਮੈਂ ਐਂ ਕਰਕੇ ਇੱਥੋਂ ਮਾਸਕ ਕੱਢ ਤੋਂ ਬੋਲਦੀ, ਮੈਂ ਫਸ ਗਈ ਇੱਥੇ ਉਸ ਟਾਈਮ, ਮੇਰੀ ਹੈਲਪ ਕੀਤੀ। ਵੀਰਾ ਕਹਿੰਦਾ ਵੀ ਭੈਣ ਨੇ ਦੱਸ ਉਹਨੂੰ ਕਿ ਮੈਂ ਕਿਹਾ ਵੀਰ ਮੈਨੂੰ ਇੱਥੇ ਛੇਤੀ ਤੋਂ ਛੇਤੀ ਕਢਾਓ। ਇਹ ਵੀਰ ਉਹਨੇ ਵੀ ਗਏ ਇਸ ਸਵੇਰ ਨੂੰ ਵੀਰੇ, ਉਹਨਾਂ ਵੀਰਾਂ ਨਾਲ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਸਮਾਜ ਸੁਸਾਇਟੀ ਵੱਲੋਂ ਵੀ ਗੱਲ ਕੀਤੀ ਹੋਈ ਵੀਰੇ। ਇਹ ਕਹਿੰਦੇ ਮੈਨੂੰ ਨੰਬਰ ਸੈਂਡ ਕਰ ਭੈਣੇ, ਮੈਂ ਇਹਨਾਂ ਨੂੰ ਨੰਬਰ ਸੈਂਡ ਕੀਤਾ ਇਹਨਾਂ ਦਾ ਉੱਥੇ, ਚਲੋ ਦੋਨਾਂ ਦੇ ਆਪਸ ਵਿੱਚ ਉਹਨਾਂ ਦੀ ਵੀਰੇ ਉਹਨਾਂ ਦੀ ਗੱਲ ਹੋਈ, ਤਾਂ ਇਹਨਾਂ ਨੇ ਸਵੇਰ ਨੂੰ ਹੀ ਪਲਾਨ ਬਣਾ ਲਿਆ ਵੀ ਉਹ ਕੁੜੀ ਨੂੰ ਅਸੀਂ ਨਪੋਚਣਾ ਵਾਂ। ਅਤੇ ਜਦੋਂ ਉਹਨਾਂ ਦੇ ਘਰ ਗਏ, ਉਹਨਾਂ ਦੀ ਕੁੜੀ ਦੇ ਘਰ ਵਿੱਚੋਂ ਪਾਸਪੋਰਟ ਵੀਰੇ ਮਿਲੇ ਆ। ਹੋਰ ਵੀ ਪਾਸਪੋਰਟ? ਹਾਂਜੀ ਪਾਸਪੋਰਟ ਮਿਲਿਆ। ਉਹਦਾ ਬੰਦਾ ਵੀ ਵੀਰੇ ਉਹਦੇ ਖਿਲਾਫ ਆ, ਹਸਬੈਂਡ ਵੀ ਉਹਦੇ ਖਿਲਾਫ ਉਹਦੇ, ਕਿ ਮੇਰੀ ਜਨਾਨੀ ਦੇ ਚਾਲ ਚੱਲਣ ਸਹੀ ਨਹੀਂ, ਕਿ ਮੇਰੀ ਜਨਾਨੀ ਇਹਦੇ ਨਾਲ ਇਹੋ ਜਿਹੇ ਗਲਤ ਕੰਮ ਕਰਦੀ ਆ। ਅਤੇ ਜਦੋਂ ਤੁਸੀਂ ਬਾਹਰ ਮਾਸਕੜ ਗਏ, ਉੱਥੇ ਹੋਰ ਵੀ ਕੋਈ ਪੰਜਾਬੀ ਕੁੜੀਆਂ ਸੀਗੀਆਂ ਜਿਹੜੀਆਂ ਇਸ ਚੀਜ਼ ਦਾ ਸ਼ਿਕਾਰ ਹੋਈਆਂ ਵੀਰੇ? ਹਾਂਜੀ ਕੁੜੀਆਂ ਸੀਗੀਆਂ, ਦਫ਼ਤਰ 'ਚ ਕੁੜੀਆਂ ਉਹਨਾਂ ਨੇ ਰੱਖੀਆਂ ਹੋਈਆਂ ਸੀਗੀਆਂ, ਪਰ ਕੁੜੀਆਂ ਨੂੰ ਉਸ ਟਾਈਮ 'ਤੇ ਮੇਰੇ ਨਾਲ ਉਹਨਾਂ ਨੇ ਵੀ ਜਾਣੀ ਕਿ ਬਾਹਲੀ ਗੱਲ ਨਹੀਂ ਕਰਨ ਦਿੱਤੀ ਕਿ ਇਹ ਕੁੜੀਆਂ, ਉਹ ਕੁੜੀ ਨੂੰ ਵੀ ਕੋਈ ਗੱਲ ਨਾ ਕਹਿ ਦੇਣ, ਵੀ ਇੱਦਾਂ ਕੋਈ ਕੋਈ ਦੱਸ ਹੀ ਨਾ ਦੇਣ। ਤਾਂ ਵੀਰੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਮੈਂ ਇੰਡੀਆ ਵਾਪਸ ਜਾਣਾ, ਮੇਰੇ ਤੋਂ 1.5 ਲੱਖ ਰੁਪਏ ਦੀ ਮੰਗ ਰੱਖੀ ਸੀ ਉਹਨਾਂ ਨੇ, 1.5 ਲੱਖ ਰੁਪਏ ਦੇਣਗੇ। ਤਾਂ ਮੇਰੇ ਕੋਲ ਵੀਰੇ ਉਹ ਸਾਰੇ ਸਬੂਤ ਹੈ ਇਸ ਟਾਈਮ ਪਏ ਆ। ਫਿਰ ਕਿੱਦਾਂ ਤੁਸੀਂ ਵਾਪਸ ਕਿੱਦਾਂ ਆਏ? ਤੁਹਾਨੂੰ ਟਿਕਟ ਕਿੰਨੇ ਕਰਾ ਕੇ ਦਿੱਤੀ?
ਉਹਦੇ ਸਿਰਮੌਰ ਨਾਲ ਸਹੀ ਹੁੰਦੀ ਹੈ, ਪਰ ਜਿੱਦਾਂ ਇੱਦਾਂ ਉਹਨਾਂ ਨੇ ਤੁਹਾਡੀ ਪੱਤ ਰੋਲਤੀ ਬਾਹਰ ਦੇ ਦਿੱਤੀ ਜਾ ਕੇ ਤੁਹਾਡਾ ਜਬਰ ਜਨਾਹ ਕਰਾਇਆ, ਆਤਮਾ ਨਹੀਂ ਝੰਜੋਰ ਹੁੰਦੀ ਕਿ ਤੁਹਾਨੂੰ ਆਪਣੇ ਆ ਤਾਂ ਕਿਸੇ ਵੀ ਨੇ ਤੁਹਾਨੂੰ ਵੀ ਲਾ ਦੂੰਗਾ ਮੈਂ ਕਿਤੇ ਝਾਂਸ 'ਚ ਆ ਗਈ ਵੀਰੇ, ਮੈਨੂੰ ਬਹੁਤ ਜ਼ਿਆਦਾ ਹੁੰਦਾ ਵਾ ਮੈਂ ਇਸ ਟਾਈਮ ਵੀਰੇ, ਮੈਂ ਫਿਰ ਵੀ ਮੇਰੇ ਚਲੋ ਮੇਰੇ ਹਸਬੈਂਡ ਮੇਰੇ ਨਾਲ ਤਾਂ ਬਹੁਤ ਕਰਦੀ ਕਿ ਮੇਰੇ ਨਾਲ ਖੜੇ ਅੱਜ ਵੀ ਖੜੇ ਆ ਕਿ ਜੇ ਮੇਰੇ ਇੰਨਾ ਕੁਛ ਹੋ ਚੁੱਕਿਆ ਵੀਰੇ, ਠੀਕ ਹੈ ਮੈਨੂੰ ਫਿਰ ਵੀ ਮੇਰੇ ਨਾਲ ਖੜੇ, ਮੈਨੂੰ ਹੌਂਸਲਾ ਦਿੰਦੇ ਕਿ ਤੂੰ ਵੀ ਟੈਨਸ਼ਨ ਨਹੀਂ ਲੈਣੀ ਗੀ ਵੀਰੇ, ਮੈਨੂੰ ਪਤਾ ਵਾ ਮੇਰੇ ਬੱਚੀ ਆ ਭੋਰਾ, ਪਰ ਮੈਂ ਉਹਨੂੰ ਕੀ ਆਪਦੇ ਕਹੂੰਗੀ, ਮੈਂ ਹਜੇ ਤੱਕ ਮੈਂ ਆਪਦੀ ਬੱਚੀ ਨੂੰ ਨਹੀਂ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ। ਚੱਲ ਭੈਣੇ ਕੋਈ ਨਹੀਂ, ਰੋਣਾ ਕੀ ਸੁਨੇਹਾ ਦੇਣਾ ਚਾਹੇਗੀ ਉਹ ਧੀਆਂ ਭੈਣਾਂ ਨੂੰ ਜਿਹੜੀਆਂ ਅੱਜ ਮਾਡਰਨ ਕਲਚਰ ਦੇ ਲਈ ਆਪਣਾ ਘਰ ਬਾਰ ਛੱਡ ਕੇ ਆਪ ਉਧਰੀਆਂ ਹੋ ਕੇ ਬਾਹਰ ਜਾਂਦੀਆਂ ਨੇ ਪੜ੍ਹਾਈ ਵੇਲੇ ਬਾਹਰ ਜਾਣਾ, ਹੋਰ ਆ ਸਟੱਡੀ ਵੀਜ਼ਾ ਪਤਾ ਵੀ ਆਪਾਂ ਕੋਲ, ਚੱਲ ਭੈਣੇ ਰੋਣਾ ਦੇਖ ਸਾਡੀ ਮਨਸ਼ਾ ਨਹੀਂ ਤੇਰੇ ਦਿਲ ਠੇਸ ਪਹੁੰਚਾਉਣੀ, ਅਸੀਂ ਫਿਰ ਵੀ ਤੇਰੇ ਰਾਹੀਂ ਸੋਚਦੇ ਕੋਈ ਹੋਰ ਦਾ ਘਰ ਨਾ ਬਰਬਾਦ ਹੋਵੇ। ਆਪਣਾ ਘਰ ਬਾਰ ਛੱਡ ਕੇ ਜਾਂਦੀਆਂ ਨੇ ਕੁੜੀਆਂ, ਆਪ ਉਧਰੀਆਂ ਹੋ ਕੇ ਜਾਂਦੀਆਂ ਨੇ, ਮਾਂ ਪਿਓ ਨੂੰ ਪਰੇਸ਼ਾਨ ਕਰਕੇ ਜਾਂਦੀਆਂ, ਬਾਹਰ ਜਾ ਕੇ ਫਿਰ ਜਬਰ ਜਨਾਹ ਦਾ ਸ਼ਿਕਾਰ ਹੁੰਦੀਆਂ ਨੇ। ਕੀ ਸੰਦੇਸ਼ ਦੇਣਾ ਚਾਹੇਗੀ ਉਹਨਾਂ ਨੂੰ ਧੀਆਂ ਭੈਣਾਂ ਨੂੰ? ਵੀਰੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਬਾਹਰ ਨਾ ਜਾਓ, ਇੱਥੇ ਕਰਕੇ ਖਾ ਲਓ, ਥੋੜ੍ਹੀ ਕਰਕੇ ਖਾ ਲਓ, ਮੇਰੇ ਨਾਲ ਹੋਇਆ ਵੀਰੇ, ਮੈਂ ਇਹ ਨਹੀਂ ਕਹਿੰਦੀ ਮੈਂ ਬਾਕੀ ਹੋਰ ਵੀ ਕੁੜੀਆਂ ਨਾਲ, ਬਸ ਮੇਰਾ ਵੀਰੇ ਇਹੀ ਆ ਕੋਈ ਕੁੜੀਆਂ। ਇੱਥੇ ਤਾਂ ਬੰਦਾ 100 ਆਪਣੇ ਰਿਸ਼ਤੇਦਾਰ ਨਾਲ ਗੱਲ ਕਰ ਲੈਂਦਾ, ਬਾਹਰ ਤਾਂ ਕੋਈ ਬਾਹਰ ਕਿੱਦਾਂ ਦੀ ਜ਼ਿੰਦਗੀ, ਉਹ ਤੈਨੂੰ ਸਮਾਂ ਲੱਗਾ ਹੋਊਗਾ ਜਦੋਂ ਤੈਨੂੰ ਕੋਈ ਪੁੱਛਦਾ ਨਹੀਂ ਹੋਊਗਾ, ਜੇ ਤੈਨੂੰ ਕੋਈ ਦਰਦ ਮਹਿਸੂਸ ਕੀਤਾ ਹੋਣਾ ਤਾਂ ਉਹ ਫਿਰ ਉੱਥੇ ਤੈਨੂੰ ਅਹਿਸਾਸ ਵੀ ਹੋਣਾ ਵੀ ਮੈਂ ਇੱਥੇ ਮੇਰਾ ਕੋਈ ਨਹੀਂ ਹੈਗਾ ਰੋਣ ਰੋਣਾ, ਘਰ ਵਾਲਾ ਵੀ ਹੁੰਦਾ, ਚਾਹੇ ਲੜਾਈ ਝਗੜਾ 100 ਵਾਰ ਬੰਦੇ ਦੀ ਆਦਮੀ ਦੀ ਵੀ ਜਾਵੇ, ਫਿਰ ਵੀ ਉੱਦਾਂ ਦਾ ਨਹੀਂ ਹੁੰਦਾ ਜਿੱਦਾਂ ਕਿ ਇੱਕ ਆਤਮਾ ਨੂੰ ਝੰਜੋਰ ਵਾਲਾ। ਵੀਰੇ ਮੈਂ ਜਦੋਂ ਉਹਦੇ ਨਾਲ ਉਹਨਾਂ ਨੇ ਮੇਰਾ ਰੋਟੀ ਪਾਣੀ ਵੀ ਉਹਨਾਂ ਨੇ ਬੰਦ ਕਰਤਾ ਸੀ ਉਸ ਟਾਈਮ 'ਤੇ, ਤਾਂ 3 ਦਿਨ ਮੈਂ ਰੋਟੀ ਪਾਣੀ ਵੀ ਨਹੀਂ ਮੈਨੂੰ ਦਿੱਤਾ ਸੀ ਉਸ ਟਾਈਮ 'ਤੇ ਉਹਨਾਂ ਨੇ, ਮੈਨੂੰ ਪਤਾ ਵੀਰੇ ਮੈਂ 3 ਦਿਨ ਕਿਵੇਂ ਰਹੀ ਹਾਂ, ਮੈਂ ਪਾਣੀ 'ਤੇ ਕੱਢਿਆ ਦਿਨ, ਉਸ ਟਾਈਮ ਵੀ ਵੀਰੇ ਮੇਰਾ ਬਹੁਤ ਬੁਰੇ ਹਾਲ ਸੀਗੇ, ਤਾਂ ਉਹਨਾਂ ਨੇ ਰੋਟੀ ਪਾਣੀ ਵੀ ਮੇਰਾ ਬੰਦ ਕਰਤਾ ਵੀਰੇ, ਉਹਨਾਂ ਨੇ ਕਿ ਇਹਨੂੰ ਰੋਟੀ ਪਾਣੀ ਨਹੀਂ ਦੇਣਾ, ਕਿ ਆਖੇ ਨਹੀਂ ਲੱਗਦੀ ਵੀ ਜੇ ਮੰਨੂਗੀ ਫਿਰ ਹੀ ਇਹਦੇ ਨਾਲ ਕਰਨਾ, ਪਰ ਉਸ ਟਾਈਮ 'ਤੇ ਵੀਰੇ ਮੈਂ ਚਲੋ ਮੈਨੂੰ ਉਹਨਾਂ ਦੇ ਘਰ ਚਲੀ ਗਈ, ਮੈਂ ਉਸ ਟਾਈਮ 'ਤੇ ਵੀ ਉਹ ਵੀ ਉੱਥੇ ਯਾਨੀ ਕਿ ਮੈਂ ਸੇਫ ਸੀਗੀ ਥੋੜ੍ਹੀ ਜਿਹੀ, ਕਿ ਉਹ ਮੈਡਮ ਨਾਲ ਵੀ ਮੈਂ ਗੱਲ ਕੀਤੀ, ਮੈਡਮ ਜੀ ਮੇਰੇ ਨਾਲ ਆਹ ਕੁਛ ਹੋ ਰਿਹਾ ਵਾ, ਤਾਂ ਵੀ ਉਹ ਮੈਨੂੰ ਮੈਡਮ ਨੇ ਉੱਥੋਂ ਹਿੱਲਣ ਨਹੀਂ ਦਿੱਤਾ ਕਿ ਤੂੰ ਨਹੀਂ ਇੱਥੇ ਰਹਿਣਾ, ਜਿੰਨੇ ਦਿਨ ਤੇਰੀ ਟੈਕਟ ਨਹੀਂ ਹੁੰਦੀ ਤੂੰ ਸਾਡੇ ਕੋਲ ਰਹਿ, ਤੂੰ ਇੱਥੇ ਸੇਫ। ਜਿਹੜੇ ਸ਼ੇਖ ਇੱਦਾਂ ਗਲਤ ਕਰਦੇ ਨੇ ਉਹਨਾਂ ਨੂੰ ਉੱਥੇ ਤੁਸੀਂ ਪੁਲਿਸ ਨੂੰ ਜਾ ਕੇ ਕਿਤੇ ਦੱਸਿਆ ਨਹੀਂ ਵੀਰੇ? ਉਹਨਾਂ ਨੇ ਜਦੋਂ ਉਹਨਾਂ ਨੇ ਮੈਨੂੰ ਉਹਨਾਂ ਨੇ ਵੀਡੀਓ ਮੇਰੀ ਬਣਾਈ ਹੋਈ ਸੀ, ਉਹਨਾਂ ਨੇ ਮੇਰੀ ਉਹਨਾਂ ਨੇ ਵੀਡੀਓ ਬਣਾਈ ਹੋਈ ਸੀਗੀ, ਮੈਨੂੰ ਨਹੀਂ ਪਤਾ ਉਹਨਾਂ ਨੇ ਕੈਮਰਾ ਕਿੱਥੇ ਲਾਇਆ ਸੀ ਕਿੱਥੇ ਨਹੀਂ ਗਿਆ, ਮੈਂ ਜੇ ਮੈਨੂੰ ਬਾਥਰੂਮ 'ਚ ਲਾਇਆ ਸੀ ਕਿੱਥੇ ਲਾਇਆ, ਮੈਂ ਵੀਡੀਓ ਬਣਾ ਦਿੱਤੀ ਸੀ ਉਹਨਾਂ ਨੇ ਮੇਰੀ, ਤਾਂ ਉਹਨਾਂ ਨੇ ਕਿਹਾ ਸੀ ਕਿ ਜੇ ਤੂੰ ਵੀ ਕਿ ਸਾਡੇ ਖਿਲਾਫ਼ ਬੋਲੇਗੀ ਵੀ ਤਾਂ ਸ਼ਰਤਾਂ ਨੂੰ ਵੀ ਦੱਸੇਗੀ ਤਾਂ ਤੇਰੀ ਵੀਡੀਓ ਵਾਇਰਲ ਕਰ ਲਓ। ਸੋ ਦੋਸਤੋ ਅਸੀਂ ਵੀ ਇਹੀ ਗੱਲ ਕਹਿਣਾ ਚਾਹਾਂਗੇ, ਰੁੱਖੀ ਸੁੱਖੀ ਖਾ ਲਓ, ਆਪਣੇ ਘਰ ਨੂੰ ਹੰਢਾ ਲਓ, ਪਰ ਇੱਦਾਂ ਦਾ ਨਾ ਕਰੋ ਇੱਕ ਜਿੰਦਾਨੀ ਆਪਣਾ ਪਰਿਵਾਰ ਛੱਡ ਕੇ ਰੋਜ਼ੀ ਰੋਟੀ ਲਈ ਬਾਹਰ ਜਾਂਦੀ ਹੈ, ਸੋਚਦੀ ਹੈ ਘਰ ਦੇ ਕੁਛ ਹਾਲਾਤ ਸੁਧਰ ਜਾਣਗੇ, ਪਰ ਉੱਥੇ ਜਾ ਕੇ ਹਾਲਾਤ ਸੁਧਰਨ ਦਾ ਕਿ ਬੱਤਰ ਹੋ ਜਾਂਦੇ ਆ, ਆਪਣੀ ਜ਼ਿੰਦਗੀ ਨੂੰ ਵੀ ਨਰਕ ਸਮਝਣ ਲੱਗ ਜਾਂਦੀ ਹੈ, ਕਿਉਂਕਿ ਇੱਕ ਔਰਤ ਲਈ ਸਭ ਤੋਂ ਵੱਡੀ ਉਹਦੀ ਇੱਜ਼ਤ ਹੁੰਦੀ ਹੈ, ਜੋ ਇੱਜ਼ਤ ਰੁੱਲ ਜਾਂਦੀ ਹੈ ਉਦੋਂ ਬਾਅਦ ਬੰਦਾ ਨਰਕ ਬਣ ਜਾਂਦਾ। ਸੋ ਸਿਕੰਦਰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ? ਪਹਿਲਾਂ ਤੁਹਾਡਾ ਬਹੁਤ ਵਧੀਆ ਉਪਰਾਲਾ ਕਿ ਤੁਸੀਂ ਫੋਨ ਦੇ ਉੱਤੇ ਕਿਸੇ ਧੀ ਭੈਣ ਦੀ ਗੱਲ ਸੁਣੀ, ਨਹੀਂ ਤਾਂ ਅੱਜ ਕੱਲ੍ਹ ਲੋਕ ਤਾਂ ਫਾਇਦਾ ਚੱਕਰ ਨੂੰ ਫਿਰਦੇ ਹੁੰਦੇ। ਨਹੀਂ ਜੀ, ਦੇਖੋ ਆਪਾਂ ਸਾਰੇ ਸਮਾਜ ਦੀਆਂ ਧੀਆਂ ਨੂੰ ਆਪਣੀਆਂ ਭੈਣਾਂ ਸਮਝਦੇ ਹਾਂ, ਅਤੇ ਸਭ ਤੋਂ ਵੱਡਾ ਮੇਰਾ ਇੱਕੋ ਹੀ ਸੰਦੇਸ਼ ਆ ਇਹਨਾਂ ਲੋਕਾਂ ਨੂੰ ਕਿ ਦੇਖੋ ਜਿਹਨੇ ਤਾਂ ਲਾ ਕੇ ਰੱਖਤੀ ਸ਼ਰਮ, ਉਹ ਤਾਂ ਅਰਬ ਕੰਟਰੀ 'ਚ ਕੀ ਫਿਰ ਇੱਥੇ ਕੀ, ਜਾਂ ਇੱਥੇ ਕੀ ਤਾਂ ਉਹ ਸਮੁੰਦਰੋਂ ਪਾਰ ਕੀ, ਅਤੇ ਜਿਹਨੂੰ ਹੈ ਮਾੜੀ ਮੋਟੀ ਲੱਜ ਕਿ ਯਾਰ ਇਹ ਕਿਸੇ ਦੀ ਧੀ ਨਹੀਂ ਸਾਡੀ ਧੀ ਆ, ਉਹਨਾਂ ਇਨਸਾਨਾਂ ਲਈ ਮੇਰੀ ਖਾਸ ਕਰਕੇ ਅਪੀਲ ਆ, ਤੁਹਾਡਾ ਇੱਕ ਜਿਹੜਾ ਕਮੈਂਟ ਆ ਨਾ, ਤੁਸੀਂ ਕਮੈਂਟ ਕਰ ਦਿਓ ਕਿਸੇ ਵੀ ਵੀਡੀਓ 'ਤੇ, ਉਸ ਕਮੈਂਟ ਦਾ ਇਹ ਹੌਂਸਲਾ ਵਾ, ਉਸ ਹੌਂਸਲੇ ਨਾਲ ਇੰਨਾ ਵਿਲਡੋ ਹੌਂਸਲਾ ਹੁੰਦਾ ਕਿ ਅਸੀਂ ਇਹਨਾਂ ਭੈਣਾਂ ਦੇ ਨਾਲ ਖੜਨ ਜੋਗੇ ਹੋ ਗਏ। ਮੇਰੇ ਵਰਗਾ ਨਾ ਚੀਜ਼ ਬੰਦਾ ਮੈਂ ਕੁਛ ਵੀ ਨਹੀਂ ਯਾਰ, ਤੁਹਾਡੇ ਸਾਰਿਆਂ ਦੇ ਪੈਰ ਦਾ ਇੱਕ ਧੂੜ ਦਾ ਕਾਣਾ, ਅਤੇ ਮੈਂ ਸਭ ਤੋਂ ਵੱਡਾ ਥੈਂਕ ਯੂ ਕਰਦਾ ਜਿਹੜੀ ਸਾਡੀ ਸੇਵਾ ਸੁਸਾਇਟੀ ਆ, ਬਾਬਾ ਰਤਨ ਦੇਵ ਭਾਈ ਜਗਜੀਤ ਸਿੰਘ ਜੱਗੀ ਜੀ, ਉਹਨਾਂ ਦਾ ਬਹੁਤ ਬਹੁਤ ਮੈਂ ਦਿਲੋਂ ਥੈਂਕ ਯੂ ਕਰਦਾ। ਉਹਨਾਂ ਦਾ ਨੰਬਰ ਮੈਂ ਸਕਰੀਨ 'ਤੇ ਫਲੈਸ਼ ਕਰਾਊਂਗਾ ਸੇਵਾ ਸੁਸਾਇਟੀ ਦਾ, ਕੋਈ ਵੀ ਧੀ ਭੈਣ ਬਾਹਰ ਹੋਰ ਫਸੀ, ਕਿਸੇ ਵੀ ਪੁੱਤ ਫਸਿਆ, ਕੋਈ ਕਿਹੋ ਜਿਹੀ ਦਿੱਕਤ ਆ, ਕਿਸੇ ਗਰੀਬ ਧੀ ਦਾ ਵਿਆਹ ਨਹੀਂ ਹੁੰਦਾ, ਉਸ ਨੰਬਰ 'ਤੇ ਕੰਟੈਕਟ ਕਰੋ ਅਤੇ ਤੁਹਾਡੇ ਅਸੀਂ ਸਾਰੇ ਮਸਲੇ ਹੱਲ ਕਰਾਂਗੇ ਜਿੰਨੇ ਜੋਗੇ ਹੈਗੇ ਆ। ਬਾਕੀ ਪਰਮਾਤਮਾ ਦੀ ਕਿਰਪਾ ਰਵੀ ਜਾਂ ਬਣੀ ਤੁਹਾਡੀ ਸੇਵਾ ਲਈ ਹਰ ਭਲੇ ਹਾਜ਼ਰ ਹਾਂ। ਸੋ ਭੈਣੇ ਜਿਹੜੀ ਜਨਾਨੀ ਤੇਰੀ ਜ਼ਿੰਦਗੀ ਨਰਕ ਬਣਾਈ ਹੈ, ਛੱਡੇਗੀ ਕਿ ਉਹਨੂੰ ਐਂਡ ਤੱਕ ਸਜ਼ਾ ਦਵਾ ਕੇ ਛੱਡੇਗੀ? ਵੀਰੇ ਮੇਰਾ ਮੈਂ ਸਜ਼ਾ ਦਵਾਉਂਗੀ ਵੀਰੇ, ਉਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਨਾ, ਮੈਂ ਉਹਨੂੰ ਮੈਂ ਵਾਹ ਲੱਗਦੀ ਵੀਰੇ ਜੇ ਮੈਂ ਲਾਉਂਗੀ ਵੀਰੇ, ਕਿ ਮੈਂ ਉਹਨੂੰ ਸਜ਼ਾ ਦਵਾ ਕੇ ਹੀ ਰਹਿਣੀ, ਕਿ ਉਹ ਬਾਹਰ ਜਾਣ ਜੋਗੀ, ਹੋਰ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ। ਸੋ ਮਾਨ ਸਾਹਿਬ ਤੱਕ ਵੀ ਪਹੁੰਚਾਉਂਗੇ? ਮਾਨ ਸਾਹਿਬ ਨੇ ਵੀ ਬੜੇ ਲੋਕਾਂ ਨੂੰ ਬਾਹਰੋਂ ਲੈ ਕੇ ਆਉਂਦਾ। ਹਾਂਜੀ ਵੀਰੇ, ਮੈਂ ਭਗਵੰਤ ਮਾਨ ਨੂੰ ਵੀ
ਉਹਨਾਂ ਨੂੰ ਵੀ ਅਸੀਂ ਕਾਰਵਾਈ ਕਹਿੰਦੇ ਹਾਂ ਕਿ ਭਗਵੰਤ ਮਾਨ ਸਾਹਿਬ ਉਹਨਾਂ 'ਤੇ ਇੱਦਾਂ ਦੀ ਸਖ਼ਤ ਤੋਂ ਸਖ਼ਤ ਕਾਰਵਾਈ ਕਰੇ ਤਾਂ ਕਿ ਕੋਈ ਵੀ ਇੱਧਰ ਦੁਬਾਰਾ ਕੰਮ ਕਰਨ ਤੋਂ ਪਹਿਲਾਂ 10 ਵਾਰ ਸੋਚੇ ਕਿ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾਲ ਕਿੱਦਾਂ ਖਿਲਵਾੜ ਕਰਨਾ। ਸੋ ਜਿਸ ਭੈਣ ਨਾਲ ਜਬਰ ਜਨਾਹ ਹੋਇਆ ਉਹਨਾਂ ਦੇ ਜਿਹੜੇ ਕਿਤੇ ਹਸਬੈਂਡ ਖੜ੍ਹੇ ਆ, ਸੋ ਭਾਅ ਜੀ ਇਹ ਬੜਾ ਮੰਦਭਾਗੀ ਘਟਨਾ ਆ ਕਿ ਝਾਂਸਾ ਦੇ ਕੇ ਕਿਸੇ ਦੀ ਜ਼ਿੰਦਗੀ ਬਰਬਾਦ ਕਰਨਾ। ਹਾਂਜੀ, ਕੀ ਕਹਿਣਾ ਚਾਹੁੰਗੇ ਵੀ ਬੜੀ ਮੰਦਭਾਗੀ ਕਹਿਣਾ, ਸਾਡਾ ਪੁੱਛਣਾ ਹੌਸਲਾ ਰੱਖ ਕੇ ਪੁੱਛ ਰਹੇ ਹਾਂ ਕਿ ਪਰਿਵਾਰ ਵੀ ਤੁਹਾਡਾ ਇਸ ਸਮੇਂ ਕਿੱਦਾਂ ਪਰਿਵਾਰ ਨਾਲ ਖੜ੍ਹੇ? ਪਰਿਵਾਰ ਨਾਲ ਦੇਖੋ ਜੀ ਇੱਦਾਂ, ਠੀਕ ਆ ਜੀ, ਮੇਰਾ ਜੀਵਨ ਸਾਥੀ ਆ, ਠੀਕ ਆ ਜੀ, ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ, ਮੈਂ ਇਹਨੂੰ ਵਿਆਹ ਕੇ ਲੈ ਕੇ ਆਇਆ, ਅਕਸਰ ਮੇਰਾ ਵੀ ਕੁਝ ਫਰਜ਼ ਬਣਦਾ ਮੇਰੇ ਪ੍ਰਤੀ ਵੀ, ਕੁਛ ਕਹਿੰਦੇ ਹੁੰਦੇ ਆ ਬੰਦੇ ਦੀਆਂ ਕੋਈ ਰਿਸਪੋਂਸੀਬਿਲਟੀਆਂ ਹੁੰਦੀਆਂ ਜੀ, ਜੀ ਜੋ ਠੀਕ ਹੈ ਜੀ, ਜੋ ਮੈਂ ਇਹਦੀਆਂ ਪੂਰੀਆਂ ਕਰ ਰਿਹਾ, ਠੀਕ ਆ, ਅੱਜ ਤਾਂ ਮਾੜਾ ਟਾਈਮ ਸੀਗਾ, ਅੱਜ ਮੈਂ ਇਹਦੇ ਮਾੜੇ ਹਾਲਾਤਾਂ 'ਚ ਇਹਦੇ ਨਾਲ ਖੜਾਂਗਾ, ਜੇ ਅੱਜ ਮੈਂ ਹੀ ਨਾ ਖੜਾਂਗਾ ਤਾਂ ਕੌਣ ਖੜੇਗਾ ਜੀ? ਬਿਲਕੁਲ ਠੀਕ ਹੈ ਜੀ। ਸੋ ਮੇਰਾ ਕਹਿਣਾ ਇਹ ਆ ਜੀ, ਕੋਈ ਵੀ ਬੰਦਾ ਜਾਂ ਕਿਵੇਂ ਬਾਹਰ ਦੇਣ ਦਾ ਕੋਈ ਝਾਂਸਾ ਲਾਉਂਦਾ ਗਾ, ਪਰ ਆਪਾਂ ਨੂੰ, ਸੋ ਮੇਰੀ ਅਪੀਲ ਹੀ ਹੈ ਜਿੰਨੇ ਵੀ ਭਰਾ ਮੇਰੇ, ਭੈਣਾਂ ਮੇਰੇ ਭਰਾ ਜਿੰਨੇ ਵੀ ਵੀਡੀਓ ਦੇਖਦੇ ਪਏ ਆ, ਪਰ ਬਾਹਰ ਜਾਣ ਤੋਂ ਥੋੜ੍ਹਾ ਜਿਹਾ ਸਤਰਕ ਰਹੋ, ਕਿਉਂਕਿ ਬਾਹਰ ਵੀਰੇ ਇਹੋ ਜਿਹੇ ਗੈਰ ਕਾਨੂੰਨੀ ਕੰਮ ਹੋ ਰਹੇ ਆ। ਸੋ ਮੈਂ ਚਾਹੁੰਦਾ ਵੀ ਜੋ ਮੇਰੀ ਵਾਈਫ ਦੇ ਨਾਲ ਹੋਇਆ ਉਹ ਕਿਸੇ ਦੀ ਧੀ ਭੈਣ ਨਾਲ ਨਾ ਹੋਵੇ। ਸੋ ਮੇਰੀ ਅਪੀਲ ਇਹੀ ਆ ਵੀਰੇ, ਜਿੰਨੇ ਵੀ ਭੈਣ ਭਰਾ ਇਹ ਵੀਡੀਓ ਦੇਖ ਰਹੇ ਆ, ਮੇਰੇ ਨਾਲ ਲਿੰਕ ਕਰਨ, ਮੇਰੇ ਨਾਲ ਸੰਪਰਕ ਕਰਨ, ਆਪਾਂ ਇਕਜੁੱਟ ਹੋਈਏ ਅਤੇ ਜੋ ਵੀ ਇੱਥੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ ਸਖ਼ਤ ਤੋਂ ਸਖ਼ਤ ਕਾਰਵਾਈ ਇੱਥੇ ਕੀਤੀ ਜਾਵੇ। ਸੋ ਵੀ ਜਿਹੜੀਆਂ ਹੋਰ ਮੇਰੀਆਂ ਭੈਣਾਂ ਫਸੀਆਂ ਵੀ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਅਤੇ ਜੋ ਮੇਰੀਆਂ ਭੈਣਾਂ ਜਾਣੀਆਂ ਚਾਹੁੰਦੀਆਂ ਹਨ ਅਤੇ ਉਹਨਾਂ ਨੂੰ ਰੋਕਿਆ ਜਾਵੇ। ਸੋ ਭਾਅ ਜੀ ਇਹਦੇ ਵਿੱਚ ਇੱਕ ਜਿੱਦਾਂ ਕਿ ਉਹ ਜਨਾਨੀ ਨੇ ਇੱਕ ਲਾਲਚ ਦਾ ਵੀ ਵੱਡਾ ਵੱਡਾ ਰੋਲ ਪਾ ਦਿੱਤਾ ਵੀ ਤੁਹਾਨੂੰ ਕਿਹਾ ਵੀ ਮੈਂ ਖਰਚਾ ਕਰਾਂਗੀ, ਤੁਹਾਡੇ ਨਾਲ ਤਾਂ ਹੋਇਆ ਹੋਰਾਂ ਨਾਲ ਵੀ ਲਾਲਚ ਦਿੱਤਾ ਹੋਊਗਾ, ਕਿਉਂਕਿ ਇਹ 11,000 'ਚ ਟਿਕਟ ਲਾ ਕੇ ਕੋਲੋਂ ਆਪਣਾ ਬੰਦੇ ਨੂੰ ਨਹੀਂ ਬਾਹਰ ਭੇਜਦਾ, ਜਨਾਨੀ ਨੂੰ ਬਾਹਰ ਭੇਜ ਦਿੰਦੇ ਆ, ਪਰ ਇਹ ਕਿਤੇ ਨਾ ਕਿਤੇ ਲਾਲਚ ਉਹ ਕਈ ਹੋਰ ਭੈਣਾਂ ਦੇ ਵੀ ਮਨ 'ਚ ਪਾਇਆ ਹੋਊਗਾ। ਪਾਇਆ ਹੋਇਆ ਵੀਰ ਜੀ, ਆਸ ਗੁਆਂਢ ਉੱਥੇ ਦੇ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀ, ਠੀਕ ਹੈ, ਵੀਰ ਭਰਾ ਦੇ ਨਾਲ ਮੇਰੇ ਭਰਾ ਸਿਕੰਦਰ ਜੀ ਅਤੇ ਨਾਲ ਮੇਰਾ ਵੀਰ ਛੋਟੇ ਜਿਹੜੇ ਚੋ ਵੱਡੇ ਕਹਿ ਲਓ ਜਗਜੀਤ ਵੀਰ ਜੀ ਜਿਹੜੇ ਸੰਸਥਾ ਵਾਲੇ ਆ, ਠੀਕ ਹੈ ਜੀ, ਉਹ ਆਪਣਾ ਹਰੀਕਿਆਂ ਤੋਂ ਆਏ ਸੀਗੇ ਇਹਨਾਂ ਨੇ ਵੀਰ ਜੀ ਦੇ ਨਾਲ, ਠੀਕ ਹੈ ਜੀ, ਉਹਨਾਂ ਨੇ ਉੱਥੋਂ ਦੇ ਹਾਲਾਤ ਜਿਹੜੇ ਸੀਗੇ ਦੇਖੇ ਆ। ਹੋਰ ਆਸ ਗੁਆਂਢ ਕੋਈ ਇਹੋ ਜਿਹਾ ਘਰ ਨਹੀਂ ਹੋਊਗਾ ਜੀ ਜਿੰਨਾਂ ਤੋਂ ਉਹਨਾਂ ਨੇ ਪੈਸੇ ਨਾ ਲਏ ਹੁਣ, ਅਤੇ ਰਿਸ਼ਵਤ ਜਿਹਨੂੰ ਆਪਾਂ ਕਹਿ ਦਈਏ ਸਾਰਿਆਂ ਕੋਲੋਂ ਹੀ ਪੈਸੇ ਲਏ ਆ। ਉਲਟਾ ਉਸ ਜਨਾਨੀ ਦਾ ਇਹ ਆ ਵੀ ਕਿਸੇ ਕੋਲ ਕੋਈ ਆਈ ਡੀ ਪਰੂਫ ਜਾਂ ਕੋਈ ਮੇਰਾ ਸਾਈਨ ਹੋਏ ਹੁਣ ਤਾਂ ਉਹਦੇ ਪੈਸੇ ਲੈ ਲਓ, ਮੈਂ ਕਿਸੇ ਦੇ ਪੈਸੇ ਨਹੀਂ ਦੇਣੇ, ਬਟ ਬਜ਼ੁਰਗਾਂ ਤੱਕ ਪੈਸੇ ਲਏ ਹੋਏ ਆ ਜੀ ਉਹਨੇ, ਯਾਨੀ ਕਿ ਟੋਟਲੀ ਹੀ ਫਰੋਡ ਔਰਤ ਫਰੋਡ ਆ ਜੀ ਪੂਰੀ 100%, ਮੈਂ ਇਹ ਗੱਲ ਕਹਿਣ ਨੂੰ ਤਿਆਰ ਹਾਂ। ਦੇਖੋ ਜੀ ਮੇਰੇ ਤੋਂ ਵੀ ਉਹਨੇ ਪ੍ਰੋਫਿਟ ਮੰਗਿਆ, ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀ ਉਹਦੀ ਵਾਈਫ ਦੀ ਟਿਕਟ ਕਰਵਾਉਣੀ ਹੈ, ਦੇਖੋ ਜੀ ਉਹ ਅਮਨਦੀਪ ਲੇਡੀਜ਼ ਕਹਿੰਦੀ ਆ ਕਿ ਮੈਂ ਇਸ ਕੰਮ 'ਚੋਂ ਬਾਹਰ ਹਾਂ, ਦਫ਼ਤਰ ਵਾਲਿਆਂ ਨਾਲ ਗੱਲ ਕਰੋ। ਦਫ਼ਤਰ ਵਾਲਿਆਂ ਨਾਲ ਮੈਂ ਕੰਟੈਕਟ ਕੀਤਾ, ਦਫ਼ਤਰ ਵਾਲੇ ਕਹਿੰਦੇ ਇੰਡੀਆ ਦਾ 1.5 ਲੱਖ ਰੁਪਇਆ ਦੇ ਦੇ, 1.5 ਲੱਖ ਦੇ ਦੇ ਅਤੇ ਉਹਦੀ ਵਾਈਫ ਮੰਗਵਾ ਲਾ। ਫਿਰ ਠੀਕ ਹੈ ਜੀ, ਉਹ ਕਹਿੰਦੇ ਚਲੋ ਗੱਲਬਾਤ ਹੋਈ, ਮੈਂ ਉਹਨੂੰ ਕਿਹਾ ਮੈਨੂੰ ਇੱਕ ਦਿਨ ਦਾ ਟਾਈਮ ਦਿਓ, ਠੀਕ ਆ, ਅਗਲੇ ਡੇ ਨੈਕਸਟ ਡੇ, ਠੀਕ ਹੈ ਜੀ, ਉਹ ਮੈਨੂੰ ਕਹਿ ਰਹੇ ਆ ਮੈਨੂੰ 90,000 ਰੁਪਇਆ ਇੰਡੀਆ ਦਾ ਦੇ ਦੇ, ਪਲੱਸ ਆਪਦੀ ਲੇਡੀਜ਼ ਦੀ ਟਿਕਟ ਕਰਵਾ ਲਾ, ਇੱਕ ਕੁੜੀ ਅੰਮ੍ਰਿਤਸਰ ਤੋਂ ਆ ਰਹੀ ਆ ਤੂੰ ਉਹਦੀ ਟਿਕਟ ਵੀ ਤੂੰ ਹੀ ਕਰਵਾ ਕੇ ਦੇਣੀ ਆ। ਦੇਖੋ ਜੀ ਇਹ ਕਿੱਥੋਂ ਦਾ ਇਨਸਾਫ ਹੈ, ਇੱਕ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ, ਆਪਾਂ ਪੈਸੇ ਨੂੰ ਨਹੀਂ ਹਰ ਥਾਂ 'ਤੇ ਮੁੱਖ ਰੱਖ ਸਕਦੇ। ਤੋ ਹੁਣ ਕੀ ਉਹਨੂੰ ਪੂਰੀ ਸ਼ਕਤੀ ਬਣ ਕੇ ਘਰ ਵਾਲੀ ਨਾਲ ਖੜੂੰਗੇ, ਤੁਹਾਨੂੰ ਸਜ਼ਾ ਦਵਾ ਕੇ ਛੱਡੂਗੇ ਦੂਜੀ ਲੇਡੀ? ਹਾਂਜੀ, ਮੈਂ ਤਾਂ ਵੀਰੇ ਆਪਦੀ ਵਾਈਫ ਦੇ ਨਾਲ ਖੜਾ ਹੀ ਖੜਾ ਹਾਂ, ਜੇ ਕੋਈ ਭਰਾ ਮੇਰਾ ਹੋਰ ਵੀ ਮੇਰੀ ਸਪੋਰਟ ਕਰਨਾ ਚਾਹੁੰਦਾ ਤਾਂ ਦ ਮੋਸਟ ਵੈਲਕਮ। ਆਪਣਾ ਨੰਬਰ ਮੈਂ ਤੁਸੀਂ ਆਪ ਹੀ ਬੋਲ ਦਿਓ, ਕਿਉਂਕਿ ਤੁਹਾਡੇ ਨਾਲ ਤੁਹਾਡੇ ਆਲੇ ਦੁਆਲੇ ਸਕਦਾ ਕਿਸੇ ਹੋਰ ਨਾਲ ਵੀ ਹੋਵੇ। ਮੇਰਾ ਨੰਬਰ ਹੈਗਾ ਜੀ 78899 9071, ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦਾ 78899 9071, ਕੋਈ ਵੀ ਵੀਰ ਭਰਾ ਮੇਰਾ ਮੇਰੇ ਨਾਲ ਸੰਪਰਕ ਕਰ ਸਕਦਾ ਜਾਂ ਕੋਈ ਉਹਦੇ ਨਾਲ ਕੋਈ ਉੱਦਾਂ ਦੀ ਗੱਲਬਾਤ ਆ ਤਾਂ ਮੈਂ ਉਹਦੀ ਜ਼ਰੂਰ ਹੈਲਪ ਕਰਾਂਗਾ। ਸੋ ਜ਼ਰੂਰ ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰੋ ਤਾਂ ਕਿ ਕਿਸੇ ਹੋਰ ਦੀ ਜ਼ਿੰਦਗੀ ਜਿਹੜੀ ਕਿ ਨਾ ਬਰਬਾਦ ਹੋਵੇ। ਸੋ ਨਵੀਂ ਅਪਡੇਟ ਲਈ ਜੁੜੇ ਨੂੰ ਸਾਡੇ ਨਾਲ ਦੇਖਦੇ ਰਹੋ ਪ੍ਰਾਈਮ ਦੇ ਨਿਊਜ਼ ਚੈਨਲ, ਕੈਮਰਾਮੈਨ ਰੋਹਿਤ ਨਾਲ ਮਨੋਜ ਜੀ ਦਾ।